या नौकरी देती, की लगता है पंजाब दे विचों नौकरियां जां बिजली फ्री हुई है अजे तक? देखो बिजली है जी जुलाई के शुरू हो ही जानी है और नौकरियां ने जी उन्हों की भर्ती की जी प्रक्रिया जी शुरू हो चुकी है। सो सरकार ने अपने वालों फैसला जो लागू कर दिता उन्होंने जाके जो इंप्लीमेंट कर। मैडम कुछ शहरी वोटरों का रुझान बीजेपी वाल ज्यादा जा रहा है क्योंकि सेंटर के बीजेपी की सरकार है, भी इस बार मौका बीजेपी कि कह सकते वोटर का रुझान तो 26 पता लगेगा ना कि किधर रुझान आ। सो कोई इदा की गलबात नहीं हैगी, लोगों का भरपूर जो प्यार मिले 92 सीटा पंजाब के लोगों ने दिखाई ने। अज संगरूर के लोग बड़े समझदार सुलझे हुए ने, हमेशा जी अपनी सोच में जो लैके अगे चलते हैं। सानू माण है कि मैं संगरूर तो सो बड़े वे फतवे दिन पड़े गए। सोनू लगता है भी वोट का फैक्टर बहुत बड़ा पड़ेगा जिम्मे विजय सिंगला जी देखो असी वोट बैंक दे लई नहीं, असी जिहड़े पंजाब दे लोकां दी असी गल करदे रहे आ, स्टेजां तों अक्सर बोलदे रहे आ कि पंजाब च किसे चीज़ दी कमी नहीं, जे कमी आ तां नीयत ते इमानदारी दी आ। सो साफ नीयत ते इमानदारी दे नाल असी जिहड़ा पंजाब दे लोकां दे लई लगे हुए आ, जिहड़ा भी चाहे कोई साडा अपना चाहे कोई बगाना चाहे छोटा चाहे वड्डा, किसे नूं भी बख्शिया नहीं जाऊगा क्योंकि पंजाब जिहड़ा अज जिस हालातां दे विच जिहड़ा पहुंचिया होया उह करप्शन बहुत वड्डा जिहड़ा ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕੀ ਦਿੱਲੀ ਤੋਂ ਸੰਦੇਸ਼ ਆਏ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ? ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਹੈ ਬਹੁਤ ਵੱਡਾ ਕਾਰਨ, ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ। ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਹਾਂ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ, ਸਾਰੇ ਮੈਂ ਰੋਜ਼ ਤੁਹਾਡੀਆਂ ਦੇਖਦੀਆਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ ਪਰ ਜਦੋਂ ਭਗਵੰਤ ਮਾਨ ਦੌਰੇ ਕਰ ਰਹੇ ਨੇ ਜਾਂ ਕੋਈ ਵੀ ਵੱਡਾ ਪਾਰਟੀ ਦਾ ਕੋਈ ਰੈਲੀ ਹੋਈ ਆ नौकरी देती, की लगता है पंजाब दे विचों नौकरियां जां बिजली फ्री हुई है अजे तक? देखो बिजली है जी जुलाई के शुरू हो ही जानी है और नौकरियां ने जी उन्हों की भर्ती की जी प्रक्रिया जी शुरू हो चुकी है। सो सरकार ने अपने वालों फैसला जो लागू कर दिता उन्होंने जाके जो इंप्लीमेंट। मैडम कुछ शहरी वोटरों का रुझान बीजेपी वाल ज्यादा जा रहा है क्योंकि सेंटर के बीजेपी की सरकार है, भी इस बार मौका बीजेपी कि कह सकते वोटर का रुझान तो 26 पता लगेगा ना कि किधर रुझान आ। सो कोई इदा की गलबात नहीं हैगी, लोगों का भरपूर जो प्यार मिले 92 सीटा पंजाब के लोगों ने दिखाई ने। अज संगरूर के लोग बड़े समझदार सुलझे हुए ने, हमेशा जी अपनी सोच में जो लैके अगे चलते हैं। सानू माण है कि मैं संगरूर तो सो बड़े वे फतवे दिन पड़े गए। सोनू लगता है भी वोट का फैक्टर बहुत बड़ा पड़ेगा जिम्मे विजय सिंगला जी देखो असी वोट बैंक दे लई नहीं, असी जिहड़े पंजाब दे लोकां दी असी गल करदे रहे आ, स्टेजां तों अक्सर बोलदे रहे आ कि पंजाब च किसे चीज़ दी कमी नहीं, जे कमी आ तां नीयत ते इमानदारी दी आ। सो साफ नीयत ते इमानदारी दे नाल असी जिहड़ा पंजाब दे लोकां दे लई लगे हुए आ, जिहड़ा भी चाहे कोई साडा अपना चाहे कोई बगाना चाहे छोटा चाहे वड्डा, किसे नूं भी बख्शिया नहीं जाऊगा क्योंकि पंजाब जिहड़ा अज जिस हालातां दे विच जिहड़ा पहुंचिया होया उह करप्शन बहुत वड्डा जिहड़ा ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕੀ ਦਿੱਲੀ ਤੋਂ ਸੰਦੇਸ਼ ਆਏ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ? ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਹੈ ਬਹੁਤ ਵੱਡਾ ਕਾਰਨ, ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ? ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਹਾਂ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ, ਸਾਰੇ ਮੈਂ ਰੋਜ਼ ਤੁਹਾਡੀਆਂ ਦੇਖਦੀਆਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ ਪਰ ਜਦੋਂ ਭਗਵੰਤ ਮਾਨ ਦੌਰੇ ਕਰ ਰਹੇ ਨੇ ਜਾਂ ਕੋਈ ਵੀ ਵੱਡਾ ਪਾਰਟੀ ਦਾ ਕੋਈ ਰੈਲੀ ਹੋਈ ਆ, ਉਹਦੇ ਵਿੱਚ ਮੀਡੀਆ ਨੂੰ ਬਹੁਤ ਜ਼ਿਆਦਾ ਦੂਰ ਰੱਖਿਆ ਗਿਆ, ਇੱਕ ਮੀਡੀਆ ਅੰਦਰ ਆਉਂਦਾ ਜੀ, ਕੋਈ ਇਦਾਂ ਦੀ ਗੱਲਬਾਤ ਨਹੀਂ। ਜੇ ਕਿਤੇ ਕਿਸੇ ਨੂੰ ਕੋਈ ਮੈਸੇਜ ਨਹੀਂ ਲੱਗਿਆ ਤਾਂ ਮੈਂ ਉਹਦੇ ਲਈ ਮੈਂ ਮਾਫੀ ਮੰਗਦਾ। ਨਹੀਂ ਮੈਡਮ, ਹੁਣ ਵੀ ਹੋਇਆ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਹੋਇਆ, ਜਦੋਂ ਕੇਜਰੀਵਾਲ ਸਾਹਿਬ ਦੀ ਵਾਈਫ ਆਈ ਸੀ ਇੱਥੇ, ਉਹਦੇ ਵੀ ਬਹੁਤ ਜਾਂ ਨੌਕਰੀ ਦੇਤੀ, ਕੀ ਲੱਗਦਾ ਪੰਜਾਬ ਦੇ ਵਿੱਚ ਉਹ ਨੌਕਰੀਆਂ ਜਾਂ ਬਿਜਲੀ ਫ੍ਰੀ ਹੋਈ ਹੈ ਅਜੇ ਤੱਕ? ਦੇਖੋ ਬਿਜਲੀ ਹੈ ਜਿਹੜੀ ਜੁਲਾਈ ਦੇ ਵਿੱਚ ਸ਼ੁਰੂ ਹੋਈ ਜਾਣੀ ਹੈ ਔਰ ਨੌਕਰੀਆਂ ਨੇ ਜਿਹੜੀ ਉਹਨਾਂ ਦੀ ਭਰਤੀ ਦੀ ਜਿਹੜੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੋ ਸਰਕਾਰ ਨੇ ਆਪਣੇ ਵੱਲੋਂ ਫੈਸਲਾ ਜਿਹੜਾ ਲਾਗੂ ਕਰ ਦਿੱਤਾ ਉਹਨੂੰ ਜਾ ਕੇ ਜਿਹੜਾ ਇੰਪਲੀਮੈਂਟ। ਮੈਡਮ ਕੁਝ ਸ਼ਹਿਰੀ ਵੋਟਰਾਂ ਦਾ ਰੁਝਾਨ ਬੀਜੇਪੀ ਵੱਲ ਜ਼ਿਆਦਾ ਜਾ ਰਿਹਾ ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਵੀ ਇਸ ਵਾਰ ਮੌਕਾ ਬੀਜੇਪੀ ਦੀ ਉਹਨੂੰ ਦੇ ਉਹਦੇ ਬਾਰੇ ਪਤਾ ਕੀ? ਤੁਸੀਂ ਕਿਵੇਂ ਕਹਿ ਸਕਦੇ ਵੋਟਰਾਂ ਦਾ ਰੁਝਾਨ ਤਾਂ 26 ਨੂੰ ਪਤਾ ਲੱਗੂਗਾ ਨਾ ਕਿ ਕਿੱਧਰ ਨੂੰ ਰੁਝਾਨ ਆ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ ਹੈਗੀ, ਲੋਕਾਂ ਦਾ ਭਰਪੂਰ ਜਿਹੜਾ ਪਿਆਰ ਮਿਲਿਆ 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ। ਅੱਜ ਸੰਗਰੂਰ ਦੇ ਲੋਕ ਬੜੇ ਸਮਝਦਾਰ ਸੁਲਝੇ ਹੋਏ ਨੇ, ਹਮੇਸ਼ਾ ਜਿਹੜੀ ਆਪਣੀ ਸੋਚ ਨੂੰ ਜਿਹੜਾ ਲੈ ਕੇ ਅੱਗੇ ਚੱਲਦੇ ਨੇ। ਸਾਨੂੰ ਮਾਣ ਆ ਕਿ ਮੈਂ ਸੰਗਰੂਰ ਤੋਂ ਸੋ ਵੱਡੇ ਵੱਡੇ ਫਤਵੇ ਦਿਨ ਪੜੇ ਗਏ ਨੇ। ਸਾਨੂੰ ਲੱਗਦਾ ਵੀ ਵੋਟ ਦਾ ਫੈਕਟਰ ਬਹੁਤ ਵੱਡਾ ਪਏਗਾ ਜਿਵੇਂ ਵਿਜੇ ਸਿੰਗਲਾ ਜੀ देखो असी वोट बैंक दे लई नहीं, असी जिहड़े पंजाब दे लोकां दी असी गल करदे रहे आ, स्टेजां तों अक्सर बोलदे रहे आ कि पंजाब च किसे चीज़ दी कमी नहीं, जे कमी आ तां नीयत ते इमानदारी दी आ।
ਸੋ ਸਾਫ਼ ਨੀਅਤ ਤੇ ਇਮਾਨਦਾਰੀ ਦੇ ਨਾਲ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦੇ ਲਈ ਲੱਗੇ ਹੋਏ ਆ, ਜਿਹੜਾ ਵੀ ਚਾਹੇ ਕੋਈ ਸਾਡਾ ਆਪਣਾ, ਚਾਹੇ ਕੋਈ ਬਗਾਨਾ, ਚਾਹੇ ਛੋਟਾ ਚਾਹੇ ਵੱਡਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਪੰਜਾਬ ਜਿਹੜਾ ਅੱਜ ਜਿਸ ਹਾਲਾਤਾਂ ਦੇ ਵਿੱਚ ਜਿਹੜਾ ਪਹੁੰਚਿਆ ਹੋਇਆ, ਉਹ ਕਰਪਸ਼ਨ ਬਹੁਤ ਵੱਡਾ ਜਿਹੜਾ ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ, ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕਿ ਦਿੱਲੀ ਤੋਂ ਸੰਦੇਸ਼ ਆਏ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ? ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਹੈ, ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ। ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਹਾਂ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ, ਸਾਰੇ ਮੈਂ ਰੋਜ਼ ਤੁਹਾਡੀਆਂ ਦੇਖਦੀਆਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ, ਪਰ ਜਦੋਂ ਭਗਵੰਤ ਮਾਨ ਦੌਰੇ ਕਰ ਰਹੇ ਨੇ ਜਾਂ ਕੋਈ ਵੀ ਵੱਡਾ ਪਾਰਟੀ ਦਾ ਕੋਈ ਰੈਲੀ ਹੋਈ ਆ, ਉਹਦੇ ਵਿੱਚ ਮੀਡੀਆ ਨੂੰ ਬਹੁਤ ਜ਼ਿਆਦਾ ਦੂਰ ਰੱਖਿਆ ਗਿਆ, ਇੱਕ ਮੀਡੀਆ ਅੰਦਰ ਆਉਂਦਾ ਜੀ, ਕੋਈ ਇਦਾਂ ਦੀ ਗੱਲਬਾਤ ਨਹੀਂ। ਜੇ ਕਿਤੇ ਕਿਸੇ ਨੂੰ ਕੋਈ ਮੈਸੇਜ ਨਹੀਂ ਲੱਗਿਆ ਤਾਂ ਮੈਂ ਉਹਦੇ ਲਈ ਮੈਂ ਮਾਫੀ ਮੰਗਦਾ। ਨਹੀਂ ਮੈਡਮ, ਹੁਣ ਵੀ ਹੋਇਆ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਹੋਇਆ, ਜਦੋਂ ਕੇਜਰੀਵਾਲ ਸਾਹਿਬ ਦੀ ਵਾਈਫ ਆਈ ਸੀ ਇੱਥੇ, ਉਦੋਂ ਵੀ ਬਹੁਤ ਯਾਰ ਨੌਕਰੀ ਦੇਤੀ। ਕੀ ਲੱਗਦਾ ਪੰਜਾਬ ਦੇ ਵਿੱਚ ਉਹ ਨੌਕਰੀਆਂ ਜਾਂ ਬਿਜਲੀ ਫ੍ਰੀ ਹੋਈ ਹੈ ਅਜੇ ਤੱਕ? ਦੇਖੋ, ਬਿਜਲੀ ਆ ਜਿਹੜੀ ਜੁਲਾਈ ਦੇ ਵਿੱਚ ਸ਼ੁਰੂ ਹੋਈ ਜਾਣੀ ਆ, ਔਰ ਨੌਕਰੀਆਂ ਨਾਲ ਜਿਹੜੀ ਉਹਨਾਂ ਦੀ ਭਰਤੀ ਦੀ ਜਿਹੜੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੋ ਸਰਕਾਰ ਨੇ ਆਪਣੇ ਵੱਲੋਂ ਫੈਸਲਾ ਜਿਹੜਾ ਲਾਗੂ ਕਰ ਦਿੱਤਾ, ਉਹਨੂੰ ਜਾ ਕੇ ਜਿਹੜਾ ਇੰਪਲੀਮੈਂਟ। ਮੈਡਮ, ਕੁਝ ਸ਼ਹਿਰੀ ਵੋਟਰਾਂ ਦਾ ਰੁਝਾਨ ਬੀਜੇਪੀ ਵੱਲ ਜ਼ਿਆਦਾ ਜਾ ਰਿਹਾ, ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਵੀ ਇਸ ਵਾਰ ਕਿਉਂ ਮੌਕਾ ਬੀਜੇਪੀ ਦੀ ਉਹਨੂੰ ਦੇ, ਉਹਦੇ ਬਾਰੇ ਤੁਸੀਂ ਕਿਵੇਂ ਕਹਿ ਸਕਦੇ? ਵੋਟਰਾਂ ਦਾ ਰੁਝਾਨ ਤਾਂ 26 ਨੂੰ ਪਤਾ ਲੱਗੂਗਾ ਨਾ ਕਿ ਕਿੱਧਰ ਨੂੰ ਰੁਝਾਨ ਆ। ਸੋ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ, ਲੋਕਾਂ ਦਾ ਭਰਪੂਰ ਜਿਹੜਾ ਪਿਆਰ ਮਿਲਿਆ, 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ। ਅੱਜ ਸੰਗਰੂਰ ਦੇ ਲੋਕ ਬੜੇ ਸਮਝਦਾਰ ਸੁਲਝੇ ਹੋਏ ਨੇ, ਹਮੇਸ਼ਾ ਜਿਹੜੀ ਆਪਣੀ ਸੋਚ ਨੂੰ ਜਿਹੜਾ ਲੈ ਕੇ ਅੱਗੇ ਚੱਲਦੇ ਨੇ। ਸਾਨੂੰ ਮਾਣ ਆ ਕਿ ਮੈਂ ਸੰਗਰੂਰ ਤੋਂ, ਸੋ ਵੱਡੇ ਵੱਡੇ ਫਤਵੇ ਦੇ ਪੜੇ ਗਏ ਨੇ। ਸਾਨੂੰ ਲੱਗਦਾ ਵੀ ਵੋਟ ਦਾ ਫੈਕਟਰ ਬਹੁਤ ਵੱਡਾ ਪਏਗਾ, ਜਿਵੇਂ ਵਿਜੇ ਸਿੰਗਲਾ ਜੀ ਦੇਖੋ, ਅਸੀਂ ਵੋਟ ਬੈਂਕ ਦੇ ਲਈ ਨਹੀਂ, ਅਸੀਂ ਜਿਹੜੇ ਪੰਜਾਬ ਦੇ ਲੋਕਾਂ ਦੀ ਅਸੀਂ ਗੱਲ ਕਰਦੇ ਰਹੇ ਹਾਂ, ਸਟੇਜਾਂ ਤੋਂ ਅਕਸਰ ਬੋਲਦੇ ਰਹੇ ਹਾਂ ਕਿ ਪੰਜਾਬ 'ਚ ਕਿਸੇ ਚੀਜ਼ ਦੀ ਕਮੀ ਨਹੀਂ, ਜੇ ਕਮੀ ਆ ਤਾਂ ਨੀਅਤ ਤੇ ਇਮਾਨਦਾਰੀ ਦੀ ਆ। ਸੋ ਸਾਫ਼ ਨੀਅਤ ਤੇ ਇਮਾਨਦਾਰੀ ਦੇ ਨਾਲ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦੇ ਲਈ ਲੱਗੇ ਹੋਏ ਆ, ਜਿਹੜਾ ਵੀ ਚਾਹੇ ਕੋਈ ਸਾਡਾ ਆਪਣਾ, ਚਾਹੇ ਕੋਈ ਬਗਾਨਾ, ਚਾਹੇ ਛੋਟਾ ਚਾਹੇ ਵੱਡਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਪੰਜਾਬ ਜਿਹੜਾ ਅੱਜ ਜਿਸ ਹਾਲਾਤਾਂ ਦੇ ਵਿੱਚ ਜਿਹੜਾ ਪਹੁੰਚਿਆ ਹੋਇਆ, ਉਹ ਕਰਪਸ਼ਨ ਬਹੁਤ ਵੱਡਾ ਜਿਹੜਾ ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ, ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕਿ ਦਿੱਲੀ ਤੋਂ ਸੰਦੇਸ਼ ਆਏ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ? ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਹੈ, ਬਹੁਤ ਵੱਡਾ ਕਾਰਨ, ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ? ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਹਾਂ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ, ਸਾਰੇ ਮੈਂ ਰੋਜ਼ ਤੁਹਾਡੀਆਂ ਦੇਖਦੀਆਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ, ਪਰ ਜਦੋਂ ਭਗਵੰਤ ਮਾਨ ਦੌਰੇ ਕਰ ਰਹੇ ਨੇ ਜਾਂ ਕੋਈ ਵੀ ਵੱਡਾ ਪਾਰਟੀ ਦਾ ਕੋਈ ਰੈਲੀ ਹੋਈ ਆ, ਉਹਦੇ ਵਿੱਚ ਮੀਡੀਆ ਨੂੰ ਬਹੁਤ ਜ਼ਿਆਦਾ ਦੂਰ ਰੱਖਿਆ ਗਿਆ, ਇੱਕ ਮੀਡੀਆ ਅੰਦਰ ਆਉਂਦਾ ਜੀ, ਕੋਈ ਇਦਾਂ ਦੀ ਗੱਲਬਾਤ ਨਹੀਂ। ਜੇ ਕਿਤੇ ਕਿਸੇ ਨੂੰ ਕੋਈ ਮੈਸੇਜ ਨਹੀਂ ਲੱਗਿਆ ਤਾਂ ਮੈਂ ਉਹਦੇ ਲਈ ਮੈਂ ਮਾਫੀ ਮੰਗਦਾ। ਨਹੀਂ ਮੈਡਮ, ਹੁਣ ਵੀ ਹੋਇਆ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਹੋਇਆ, ਜਦੋਂ ਕੇਜਰੀਵਾਲ ਸਾਹਿਬ ਦੀ ਵਾਈਫ ਆਈ ਸੀ ਇੱਥੇ, ਉਦੋਂ ਵੀ ਬਹੁਤ ਯਾਰ ਨੌਕਰੀ ਦੇਤੀ। ਕੀ ਲੱਗਦਾ ਪੰਜਾਬ ਦੇ ਵਿੱਚ ਉਹ ਨੌਕਰੀਆਂ ਜਾਂ ਬਿਜਲੀ ਫ੍ਰੀ ਹੋਈ ਹੈ ਅਜੇ ਤੱਕ? ਦੇਖੋ, ਬਿਜਲੀ ਆ ਜਿਹੜੀ ਜੁਲਾਈ ਦੇ ਵਿੱਚ ਸ਼ੁਰੂ ਹੋਈ ਜਾਣੀ ਆ, ਔਰ ਨੌਕਰੀਆਂ ਨਾਲ ਜਿਹੜੀ ਉਹਨਾਂ ਦੀ ਭਰਤੀ ਦੀ ਜਿਹੜੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੋ ਸਰਕਾਰ ਨੇ ਆਪਣੇ ਵੱਲੋਂ ਫੈਸਲਾ ਜਿਹੜਾ ਲਾਗੂ ਕਰ ਦਿੱਤਾ, ਉਹਨੂੰ ਜਾ ਕੇ ਜਿਹੜਾ ਇੰਪਲੀਮੈਂਟ। ਮੈਡਮ, ਕੁਝ ਸ਼ਹਿਰੀ ਵੋਟਰਾਂ ਦਾ ਰੁਝਾਨ ਬੀਜੇਪੀ ਵੱਲ ਜ਼ਿਆਦਾ ਜਾ ਰਿਹਾ, ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਵੀ ਇਸ ਵਾਰ ਕਿਉਂ ਮੌਕਾ ਬੀਜੇਪੀ ਦੀ ਉਹਨੂੰ ਦੇ, ਉਹਦੇ ਬਾਰੇ ਤੁਸੀਂ ਕਿਵੇਂ ਕਹਿ ਸਕਦੇ? ਵੋਟਰਾਂ ਦਾ ਰੁਝਾਨ ਤਾਂ 26 ਨੂੰ ਪਤਾ ਲੱਗੂਗਾ ਨਾ ਕਿ ਕਿੱਧਰ ਨੂੰ ਰੁਝਾਨ ਆ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ ਹੈਗੀ, ਲੋਕਾਂ ਦਾ ਭਰਪੂਰ ਜਿਹੜਾ ਪਿਆਰ ਮਿਲਿਆ, 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ। ਅੱਜ ਸੰਗਰੂਰ ਦੇ ਲੋਕ ਬੜੇ ਸਮਝਦਾਰ ਸੁਲਝੇ ਹੋਏ ਨੇ, ਹਮੇਸ਼ਾ ਜਿਹੜੀ ਆਪਣੀ ਸੋਚ ਨੂੰ ਜਿਹੜਾ ਲੈ ਕੇ ਅੱਗੇ ਚੱਲਦੇ ਨੇ। ਸਾਨੂੰ ਮਾਣ ਆ ਕਿ ਮੈਂ ਸੰਗਰੂਰ ਤੋਂ, ਸੋ ਵੱਡੇ ਵੱਡੇ ਫਤਵੇ ਪੜੇ ਗਏ ਨੇ। ਸਾਨੂੰ ਲੱਗਦਾ ਵੀ ਵੋਟ ਦਾ ਫੈਕਟਰ ਬਹੁਤ ਵੱਡਾ ਪਏਗਾ, ਜਿਵੇਂ ਵਿਜੇ ਸਿੰਗਲਾ ਜੀ ਦੇਖੋ, ਅਸੀਂ ਵੋਟ ਬੈਂਕ ਦੇ ਲਈ ਨਹੀਂ, ਅਸੀਂ ਜਿਹੜੇ ਪੰਜਾਬ ਦੇ ਲੋਕਾਂ ਦੀ ਅਸੀਂ ਗੱਲ ਕਰਦੇ ਰਹੇ ਹਾਂ, ਸਟੇਜਾਂ ਤੋਂ ਅਕਸਰ ਬੋਲਦੇ ਰਹੇ ਹਾਂ ਕਿ ਪੰਜਾਬ 'ਚ ਕਿਸੇ ਚੀਜ਼ ਦੀ ਕਮੀ ਨਹੀਂ, ਜੇ ਕਮੀ ਆ ਤਾਂ ਨੀਅਤ ਤੇ ਇਮਾਨਦਾਰੀ ਦੀ ਆ। ਸੋ ਸਾਫ਼ ਨੀਅਤ ਤੇ ਇਮਾਨਦਾਰੀ ਦੇ ਨਾਲ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦੇ ਲਈ ਲੱਗੇ ਹੋਏ ਆ, ਜਿਹੜਾ ਵੀ ਚਾਹੇ ਕੋਈ ਸਾਡਾ ਆਪਣਾ, ਚਾਹੇ ਕੋਈ ਬਗਾਨਾ, ਚਾਹੇ ਛੋਟਾ ਚਾਹੇ ਵੱਡਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਪੰਜਾਬ ਜਿਹੜਾ ਅੱਜ ਜਿਸ ਹਾਲਾਤਾਂ ਦੇ ਵਿੱਚ ਜਿਹੜਾ ਪਹੁੰਚਿਆ ਹੋਇਆ, ਉਹ ਕਰਪਸ਼ਨ ਬਹੁਤ ਵੱਡਾ ਜਿਹੜਾ ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ, ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕਿ ਦਿੱਲੀ ਤੋਂ ਸੰਦੇਸ਼ ਆਏ ਨੇ ਕਿ
या नौकरी देती की लगता है पंजाब दे विच नौकरियां या बिजली फ्री हुई है अजे तक? देखो बिजली है जी जुलाई के शुरू हो ही जानी है और नौकरियां ने जी उन्हों की भर्ती की जी प्रक्रिया जी शुरू हो चुकी है। सो सरकार ने अपने वालों फैसला जो लागू कर दिता उन्होंने जाके जो इंप्लीमेंट। मैडम कुछ शहरी वोटर का रुझान बीजेपी वाल ज्यादा जा रहा है क्योंकि सेंटर के बीजेपी की सरकार है, भी इस बार मौका बीजेपी किमें कह सकते वोटर का रुझान तो 26 पता लगेगा ना कि किधर रुझान आ। सो कोई इदा की गलबात नहीं हैगी, लोगों का भरपूर जो प्यार मिले 92 सीटा पंजाब के लोगों ने दिखाई ने। अज संगरूर के लोग बड़े समझदार सुलझे हुए ने, हमेशा जी अपनी सोच न जो लैके अगे चलते हैं। सू माण है कि मैं संगरूर तो सो बड़े वे फतवे दिन पड़े गए ने। सू लगता है वोट का फैक्टर बहुत बड़ा पेगा जिम्मे विजय सिंगला जी देखो असी वोट बैंक दे लई नहीं, असी जिहड़े पंजाब दे लोकां दी असी गल करदे रहे आ स्टेजां तों अक्सर बोलदे रहे आ कि पंजाब च किसे चीज़ दी कमी नहीं, जे कमी आ तां नीयत ते इमानदारी दी आ। सो साफ नीयत ते इमानदारी दे नाल असी जिहड़ा पंजाब दे लोकां दे लई लगे हुए आ, जिहड़ा भी चाहे कोई साडा अपना चाहे कोई बगाना चाहे छोटा चाहे वड्डा किसे नूं भी बख्शिया नहीं जाऊगा, क्योंकि पंजाब जिहड़ा अज जिस हालातां दे विच जिहड़ा पहुंचिया होया उह करप्शन बहुत वड्डा जिहड़ा ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕੀ ਦਿੱਲੀ ਤੋਂ ਸੰਦੇਸ਼ ਆਏ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ? ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਬਹੁਤ ਵੱਡਾ ਕਾਰਨ, ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ? ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਹਾਂ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ, ਸਾਰੇ ਮੈਂ ਰੋਜ਼ ਤੁਹਾਡੀਆਂ ਦੇਖਦੀਆਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ, ਪਰ ਜਦੋਂ ਭਗਵੰਤ ਮਾਨ ਦੌਰੇ ਕਰ ਰਹੇ ਨੇ ਜਾਂ ਕੋਈ ਵੀ ਵੱਡਾ ਪਾਰਟੀ ਦਾ ਕੋਈ ਰੈਲੀ ਹੋਈ ਆ, ਉਹਦੇ ਵਿੱਚ ਮੀਡੀਆ ਨੂੰ ਬਹੁਤ ਜ਼ਿਆਦਾ ਦੂਰ ਰੱਖਿਆ ਗਿਆ, ਇੱਕ ਮੀਡੀਆ ਅੰਦਰ ਆਉਂਦਾ ਜੀ, ਕੋਈ ਇੱਦਾਂ ਦੀ ਗੱਲਬਾਤ ਨਹੀਂ। ਜੇ ਕਿਤੇ ਕਿਸੇ ਨੂੰ ਕੋਈ ਮੈਸੇਜ ਨਹੀਂ ਲੱਗਿਆ ਤਾਂ ਮੈਂ ਉਹਦੇ ਲਈ ਮੈਂ ਮਾਫ਼ੀ ਮੰਗਦਾ। ਨਹੀਂ ਮੈਡਮ, ਹੁਣ ਵੀ ਹੋਇਆ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਹੋਇਆ, ਜਦੋਂ ਕੇਜਰੀਵਾਲ ਸਾਹਿਬ ਦੀ ਵਾਈਫ ਆਈ ਸੀ ਇੱਥੇ, ਉਹਦੇ ਵੀ ਬਹੁਤ ਜਾਂ ਨੌਕਰੀ ਦੇਤੀ, ਕੀ ਲੱਗਦਾ ਪੰਜਾਬ ਦੇ ਵਿੱਚ ਨੌਕਰੀਆਂ ਜਾਂ ਬਿਜਲੀ ਫ੍ਰੀ ਹੋਈ ਹੈ ਅਜੇ ਤੱਕ? ਦੇਖੋ ਬਿਜਲੀ ਹੈ ਜਿਹੜੀ ਜੁਲਾਈ ਦੇ ਵਿੱਚ ਸ਼ੁਰੂ ਹੋਈ ਜਾਣੀ ਹੈ ਔਰ ਨੌਕਰੀਆਂ ਨਾਲ ਜਿਹੜੀ ਉਹਨਾਂ ਦੀ ਭਰਤੀ ਦੀ ਜਿਹੜੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੋ ਸਰਕਾਰ ਨੇ ਆਪਣੇ ਵੱਲੋਂ ਫੈਸਲਾ ਜਿਹੜਾ ਲਾਗੂ ਕਰ ਦਿੱਤਾ ਉਹਨੂੰ ਜਾ ਕੇ ਜਿਹੜਾ ਇੰਪਲੀਮੈਂਟ। ਮੈਡਮ ਕੁਝ ਸ਼ਹਿਰੀ ਵੋਟਰਾਂ ਦਾ ਰੁਝਾਨ ਬੀਜੇਪੀ ਵੱਲ ਜ਼ਿਆਦਾ ਜਾ ਰਿਹਾ ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਵੀ ਇਸ ਵਾਰ ਮੌਕਾ ਬੀਜੇਪੀ ਦੀ ਉਹਦੇ ਬਾਰੇ? ਤੁਸੀਂ ਕਿਵੇਂ ਕਹਿ ਸਕਦੇ ਵੋਟਰਾਂ ਦਾ ਰੁਝਾਨ ਤਾਂ 26 ਪਤਾ ਲੱਗੂਗਾ ਨਾ ਕਿ ਕਿੱਧਰ ਨੂੰ ਰੁਝਾਨ ਆ। ਸੋ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ, ਲੋਕਾਂ ਦਾ ਭਰਪੂਰ ਜਿਹੜਾ ਪਿਆਰ ਮਿਲਿਆ 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ। ਅੱਜ ਸੰਗਰੂਰ ਦੇ ਲੋਕ ਬੜੇ ਸਮਝਦਾਰ ਸੁਲਝੇ ਹੋਏ ਨੇ, ਹਮੇਸ਼ਾ ਜਿਹੜੀ ਆਪਣੀ ਸੋਚ ਨੂੰ ਜਿਹੜਾ ਲੈ ਕੇ ਅੱਗੇ ਚੱਲਦੇ ਨੇ। ਸਾਨੂੰ ਮਾਣ ਆ ਕਿ ਮੈਂ ਸੰਗਰੂਰ ਤੋਂ ਸੋ ਵੱਡੇ ਵੱਡੇ ਫਤਵੇ ਦਿਨ ਪੜੇ ਗਏ ਨੇ। ਸਾਨੂੰ ਲੱਗਦਾ ਵੀ ਵੋਟ ਦਾ ਫੈਕਟਰ ਬਹੁਤ ਵੱਡਾ ਪਏਗਾ ਜਿਵੇਂ ਵਿਜੇ ਸਿੰਗਲਾ ਜੀ ਦੇਖੋ ਅਸੀਂ ਵੋਟ ਬੈਂਕ ਦੇ ਲਈ ਨਹੀਂ, ਅਸੀਂ ਜਿਹੜੇ ਪੰਜਾਬ ਦੇ ਲੋਕਾਂ ਦੀ ਅਸੀਂ ਗੱਲ ਕਰਦੇ ਰਹੇ ਹਾਂ ਸਟੇਜਾਂ ਤੋਂ ਅਕਸਰ ਬੋਲਦੇ ਰਹੇ ਹਾਂ ਕਿ ਪੰਜਾਬ 'ਚ ਕਿਸੇ ਚੀਜ਼ ਦੀ ਕਮੀ ਨਹੀਂ, ਜੇ ਕਮੀ ਆ ਤਾਂ ਨੀਅਤ ਅਤੇ ਇਮਾਨਦਾਰੀ ਦੀ ਆ। ਸੋ ਸਾਫ਼ ਨੀਅਤ ਅਤੇ ਇਮਾਨਦਾਰੀ ਦੇ ਨਾਲ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦੇ ਲਈ ਲੱਗੇ ਹੋਏ ਹਾਂ, ਜਿਹੜਾ ਵੀ ਚਾਹੇ ਕੋਈ ਸਾਡਾ ਆਪਣਾ ਚਾਹੇ ਕੋਈ ਬਗਾਨਾ ਚਾਹੇ ਛੋਟਾ ਚਾਹੇ ਵੱਡਾ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਪੰਜਾਬ ਜਿਹੜਾ ਅੱਜ ਜਿਸ ਹਾਲਾਤਾਂ ਦੇ ਵਿੱਚ ਜਿਹੜਾ ਪਹੁੰਚਿਆ ਹੋਇਆ ਉਹ ਕਰਪਸ਼ਨ ਬਹੁਤ ਵੱਡਾ ਜਿਹੜਾ ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕੀ ਦਿੱਲੀ ਤੋਂ ਸੰਦੇਸ਼ ਆਏ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ? ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਬਹੁਤ ਵੱਡਾ ਕਾਰਨ, ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ? ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਹਾਂ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ, ਸਾਰੇ ਮੈਂ ਰੋਜ਼ ਤੁਹਾਡੀਆਂ ਦੇਖਦੀਆਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ, ਪਰ ਜਦੋਂ ਭਗਵੰਤ ਮਾਨ ਦੌਰੇ ਕਰ ਰਹੇ ਨੇ ਜਾਂ ਕੋਈ ਵੀ ਵੱਡਾ ਪਾਰਟੀ ਦਾ ਕੋਈ ਰੈਲੀ ਹੋਈ ਆ, ਉਹਦੇ ਵਿੱਚ ਮੀਡੀਆ ਨੂੰ ਬਹੁਤ ਜ਼ਿਆਦਾ ਦੂਰ ਰੱਖਿਆ ਗਿਆ, ਇੱਕ ਮੀਡੀਆ ਅੰਦਰ ਆਉਂਦਾ ਜੀ, ਕੋਈ ਇੱਦਾਂ ਦੀ ਗੱਲਬਾਤ ਨਹੀਂ। ਜੇ ਕਿਤੇ ਕਿਸੇ ਨੂੰ ਕੋਈ ਮੈਸੇਜ ਨਹੀਂ ਲੱਗਿਆ ਤਾਂ ਮੈਂ ਉਹਦੇ ਲਈ ਮੈਂ ਮਾਫ਼ੀ ਮੰਗਦਾ। ਨਹੀਂ ਮੈਡਮ, ਹੁਣ ਵੀ ਹੋਇਆ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਹੋਇਆ, ਜਦੋਂ ਕੇਜਰੀਵਾਲ ਸਾਹਿਬ ਦੀ ਵਾਈਫ ਆਈ ਸੀ ਇੱਥੇ, ਉਹਦੇ ਵੀ ਬਹੁਤ ਜਾਂ ਨੌਕਰੀ ਦੇਤੀ, ਕੀ ਲੱਗਦਾ ਪੰਜਾਬ ਦੇ ਵਿੱਚ ਨੌਕਰੀਆਂ ਜਾਂ ਬਿਜਲੀ ਫ੍ਰੀ ਹੋਈ ਹੈ ਅਜੇ ਤੱਕ? ਦੇਖੋ ਬਿਜਲੀ ਹੈ ਜਿਹੜੀ ਜੁਲਾਈ ਦੇ ਵਿੱਚ ਸ਼ੁਰੂ ਹੋਈ ਜਾਣੀ ਹੈ ਔਰ ਨੌਕਰੀਆਂ ਨਾਲ ਜਿਹੜੀ ਉਹਨਾਂ ਦੀ ਭਰਤੀ ਦੀ ਜਿਹੜੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੋ ਸਰਕਾਰ ਨੇ ਆਪਣੇ ਵੱਲੋਂ ਫੈਸਲਾ ਜਿਹੜਾ ਲਾਗੂ ਕਰ ਦਿੱਤਾ ਉਹਨੂੰ ਜਾ ਕੇ ਜਿਹੜਾ ਇੰਪਲੀਮੈਂਟ। ਮੈਡਮ ਕੁਝ ਸ਼ਹਿਰੀ ਵੋਟਰਾਂ ਦਾ ਰੁਝਾਨ ਬੀਜੇਪੀ ਵੱਲ ਜ਼ਿਆਦਾ ਜਾ ਰਿਹਾ ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਵੀ ਇਸ ਵਾਰ ਮੌਕਾ ਬੀਜੇਪੀ ਦੀ ਉਹਦੇ ਬਾਰੇ? ਤੁਸੀਂ ਕਿਵੇਂ ਕਹਿ ਸਕਦੇ ਵੋਟਰਾਂ ਦਾ ਰੁਝਾਨ ਤਾਂ 26 ਪਤਾ ਲੱਗੂਗਾ ਨਾ ਕਿ ਕਿੱਧਰ ਨੂੰ ਰੁਝਾਨ ਆ। ਸੋ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ, ਲੋਕਾਂ ਦਾ ਭਰਪੂਰ ਜਿਹੜਾ ਪਿਆਰ ਮਿਲਿਆ 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ। ਅੱਜ ਸੰਗਰੂਰ ਦੇ ਲੋਕ ਬੜੇ ਸਮਝਦਾਰ ਸੁਲਝੇ ਹੋਏ ਨੇ, ਹਮੇਸ਼ਾ ਜਿਹੜੀ ਆਪਣੀ ਸੋਚ ਨੂੰ ਜਿਹੜਾ ਲੈ ਕੇ ਅੱਗੇ ਚੱਲਦੇ ਨੇ। ਸਾਨੂੰ ਮਾਣ ਆ ਕਿ ਮੈਂ ਸੰਗਰੂਰ ਤੋਂ ਸੋ ਵੱਡੇ ਵੱਡੇ ਫਤਵੇ ਦਿਨ ਪੜੇ ਗਏ ਨੇ। ਸਾਨੂੰ ਲੱਗਦਾ ਵੀ ਵੋਟ ਦਾ ਫੈਕਟਰ ਬਹੁਤ ਵੱਡਾ ਪਏਗਾ ਜਿਵੇਂ ਵਿਜੇ ਸਿੰਗਲਾ ਜੀ ਦੇਖੋ ਅਸੀਂ ਵੋਟ ਬੈਂਕ ਦੇ ਲਈ ਨਹੀਂ, ਅਸੀਂ ਜਿਹੜੇ ਪੰਜਾਬ ਦੇ ਲੋਕਾਂ ਦੀ ਅਸੀਂ ਗੱਲ ਕਰਦੇ ਰਹੇ ਹਾਂ ਸਟੇਜਾਂ ਤੋਂ ਅਕਸਰ ਬੋਲਦੇ ਰਹੇ ਹਾਂ ਕਿ ਪੰਜਾਬ 'ਚ ਕਿਸੇ ਚੀਜ਼ ਦੀ ਕਮੀ ਨਹੀਂ, ਜੇ ਕਮੀ ਆ ਤਾਂ ਨੀਅਤ ਅਤੇ ਇਮਾਨਦਾਰੀ ਦੀ ਆ।
ਸੋ ਸਾਫ਼ ਨੀਅਤ ਤੇ ਇਮਾਨਦਾਰੀ ਦੇ ਨਾਲ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦੇ ਲਈ ਲੱਗੇ ਹੋਏ ਆ, ਜਿਹੜਾ ਵੀ ਚਾਹੇ ਕੋਈ ਸਾਡਾ ਆਪਣਾ ਚਾਹੇ ਕੋਈ ਬਗਾਨਾ ਚਾਹੇ ਛੋਟਾ ਚਾਹੇ ਵੱਡਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਪੰਜਾਬ ਜਿਹੜਾ ਅੱਜ ਜਿਸ ਹਾਲਾਤਾਂ ਦੇ ਵਿੱਚ ਜਿਹੜਾ ਪਹੁੰਚਿਆ ਹੋਇਆ ਉਹ ਕਰਪਸ਼ਨ ਬਹੁਤ ਵੱਡਾ ਜਿਹੜਾ ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ, ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕਿ ਦਿੱਲੀ ਤੋਂ ਸੰਦੇਸ਼ ਆਏ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ? ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਹੈ, ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ। ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਹਾਂ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ, ਸਾਰੇ ਮੈਂ ਰੋਜ਼ ਤੁਹਾਡੀਆਂ ਦੇਖਦੀਆਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ, ਪਰ ਜਦੋਂ ਭਗਵੰਤ ਮਾਨ ਦੌਰੇ ਕਰ ਰਹੇ ਨੇ ਜਾਂ ਕੋਈ ਵੀ ਵੱਡਾ ਪਾਰਟੀ ਦਾ ਕੋਈ ਰੈਲੀ ਹੋਈ ਆ, ਉਹਦੇ ਵਿੱਚ ਮੀਡੀਆ ਨੂੰ ਬਹੁਤ ਜ਼ਿਆਦਾ ਦੂਰ ਰੱਖਿਆ ਗਿਆ, ਇੱਕ ਮੀਡੀਆ ਅੰਦਰ ਆਉਂਦਾ ਜੀ, ਕੋਈ ਇਦਾਂ ਦੀ ਗੱਲਬਾਤ ਨਹੀਂ। ਜੇ ਕਿਤੇ ਕਿਸੇ ਨੂੰ ਕੋਈ ਮੈਸੇਜ ਨਹੀਂ ਲੱਗਿਆ ਤਾਂ ਮੈਂ ਉਹਦੇ ਲਈ ਮੈਂ ਮਾਫੀ ਮੰਗਦਾ। ਨਹੀਂ ਮੈਡਮ, ਹੁਣ ਵੀ ਹੋਇਆ, ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਹੋਇਆ, ਜਦੋਂ ਕੇਜਰੀਵਾਲ ਸਾਹਿਬ ਦੀ ਵਾਈਫ ਆਈ ਸੀ ਇੱਥੇ, ਉਹਦੇ ਵੀ ਬਹੁਤ ਨੌਕਰੀ ਦੇਤੀ। ਕੀ ਲੱਗਦਾ ਪੰਜਾਬ ਦੇ ਵਿੱਚ ਉਹ ਨੌਕਰੀਆਂ ਜਾਂ ਬਿਜਲੀ ਫ੍ਰੀ ਹੋਈ ਅਜੇ ਤੱਕ? ਦੇਖੋ, ਬਿਜਲੀ ਆ ਜਿਹੜੀ ਜੁਲਾਈ ਦੇ ਵਿੱਚ ਸ਼ੁਰੂ ਹੋਈ ਜਾਣੀ ਆ, ਔਰ ਨੌਕਰੀਆਂ ਨਾਲ ਜਿਹੜੀ ਉਹਨਾਂ ਦੀ ਭਰਤੀ ਦੀ ਜਿਹੜੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੋ ਸਰਕਾਰ ਨੇ ਆਪਣੇ ਵੱਲੋਂ ਫੈਸਲਾ ਜਿਹੜਾ ਲਾਗੂ ਕਰ ਦਿੱਤਾ, ਉਹਨੂੰ ਜਾ ਕੇ ਜਿਹੜਾ ਇੰਪਲੀਮੈਂਟ। ਮੈਡਮ, ਕੁਝ ਸ਼ਹਿਰੀ ਵੋਟਰਾਂ ਦਾ ਰੁਝਾਨ ਬੀਜੇਪੀ ਵੱਲ ਜ਼ਿਆਦਾ ਜਾ ਰਿਹਾ, ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਵੀ ਇਸ ਵਾਰ ਕਿਉਂ ਮੌਕਾ ਬੀਜੇਪੀ ਦੀ ਉਹਨੂੰ ਦੇ, ਉਹਦੇ ਬਾਰੇ ਤੁਸੀਂ ਕਿਵੇਂ ਕਹਿ ਸਕਦੇ? ਵੋਟਰਾਂ ਦਾ ਰੁਝਾਨ ਤਾਂ 26 ਨੂੰ ਪਤਾ ਲੱਗੂਗਾ ਨਾ ਕਿ ਕਿੱਧਰ ਨੂੰ ਰੁਝਾਨ ਆ। ਸੋ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ, ਲੋਕਾਂ ਦਾ ਭਰਪੂਰ ਜਿਹੜਾ ਪਿਆਰ ਮਿਲਿਆ, 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ। ਅੱਜ ਸੰਗਰੂਰ ਦੇ ਲੋਕ ਬੜੇ ਸਮਝਦਾਰ ਸੁਲਝੇ ਹੋਏ ਨੇ, ਹਮੇਸ਼ਾ ਜਿਹੜੀ ਆਪਣੀ ਸੋਚ ਨੂੰ ਜਿਹੜਾ ਲੈ ਕੇ ਅੱਗੇ ਚੱਲਦੇ ਨੇ। ਸਾਨੂੰ ਮਾਣ ਆ ਕਿ ਮੈਂ ਸੰਗਰੂਰ ਤੋਂ, ਸੋ ਵੱਡੇ ਵੱਡੇ ਫਤਵੇ ਦੇ ਪੜੇ ਗਏ ਨੇ। ਤੁਹਾਨੂੰ ਲੱਗਦਾ ਵੀ ਵੋਟ ਦਾ ਫੈਕਟਰ ਬਹੁਤ ਵੱਡਾ ਪਏਗਾ, ਜਿਵੇਂ ਜਾਂ ਵਿਜੇ ਸਿੰਗਲਾ ਜੀ ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ, ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕਿ ਦਿੱਲੀ ਤੋਂ ਸੰਦੇਸ਼ ਆਏ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ? ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਹੈ, ਬਹੁਤ ਵੱਡਾ ਕਾਰਨ, ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ। ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਹਾਂ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ, ਸਾਰੇ ਮੈਂ ਰੋਜ਼ ਤੁਹਾਡੀਆਂ ਦੇਖਦੀਆਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ, ਪਰ ਜਦੋਂ ਭਗਵੰਤ ਮਾਨ ਦੌਰੇ ਕਰ ਰਹੇ ਨੇ ਜਾਂ ਕੋਈ ਵੀ ਵੱਡਾ ਪਾਰਟੀ ਦਾ ਕੋਈ ਰੈਲੀ ਹੋਈ ਆ, ਉਹਦੇ ਵਿੱਚ ਮੀਡੀਆ ਨੂੰ ਬਹੁਤ ਜ਼ਿਆਦਾ ਦੂਰ ਰੱਖਿਆ ਗਿਆ, ਇੱਕ ਮੀਡੀਆ ਅੰਦਰ ਆਉਂਦਾ ਜੀ, ਕੋਈ ਇਦਾਂ ਦੀ ਗੱਲਬਾਤ ਨਹੀਂ। ਜੇ ਕਿਤੇ ਕਿਸੇ ਨੂੰ ਕੋਈ ਮੈਸੇਜ ਨਹੀਂ ਲੱਗਿਆ ਤਾਂ ਮੈਂ ਉਹਦੇ ਲਈ ਮੈਂ ਮਾਫੀ ਮੰਗਦਾ। ਨਹੀਂ ਮੈਡਮ, ਹੁਣ ਵੀ ਹੋਇਆ, ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਹੋਇਆ, ਜਦੋਂ ਕੇਜਰੀਵਾਲ ਸਾਹਿਬ ਦੀ ਵਾਈਫ ਆਈ ਸੀ ਇੱਥੇ, ਉਹਦੇ ਵੀ ਬਹੁਤ ਨੌਕਰੀ ਦੇਤੀ। ਕੀ ਲੱਗਦਾ ਪੰਜਾਬ ਦੇ ਵਿੱਚ ਉਹ ਨੌਕਰੀਆਂ ਜਾਂ ਬਿਜਲੀ ਫ੍ਰੀ ਹੋਈ ਅਜੇ ਤੱਕ? ਦੇਖੋ, ਬਿਜਲੀ ਆ ਜਿਹੜੀ ਜੁਲਾਈ ਦੇ ਵਿੱਚ ਸ਼ੁਰੂ ਹੋਈ ਜਾਣੀ ਆ, ਔਰ ਨੌਕਰੀਆਂ ਨਾਲ ਜਿਹੜੀ ਉਹਨਾਂ ਦੀ ਭਰਤੀ ਦੀ ਜਿਹੜੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੋ ਸਰਕਾਰ ਨੇ ਆਪਣੇ ਵੱਲੋਂ ਫੈਸਲਾ ਜਿਹੜਾ ਲਾਗੂ ਕਰ ਦਿੱਤਾ, ਉਹਨੂੰ ਜਾ ਕੇ ਜਿਹੜਾ ਇੰਪਲੀਮੈਂਟ। ਮੈਡਮ, ਕੁਝ ਸ਼ਹਿਰੀ ਵੋਟਰਾਂ ਦਾ ਰੁਝਾਨ ਬੀਜੇਪੀ ਵੱਲ ਜ਼ਿਆਦਾ ਜਾ ਰਿਹਾ, ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਵੀ ਇਸ ਵਾਰ ਕਿਉਂ ਮੌਕਾ ਬੀਜੇਪੀ ਦੀ ਉਹਨੂੰ ਦੇ, ਉਹਦੇ ਬਾਰੇ ਤੁਸੀਂ ਕਿਵੇਂ ਕਹਿ ਸਕਦੇ? ਵੋਟਰਾਂ ਦਾ ਰੁਝਾਨ ਤਾਂ 26 ਨੂੰ ਪਤਾ ਲੱਗੂਗਾ ਨਾ ਕਿ ਕਿੱਧਰ ਨੂੰ ਰੁਝਾਨ ਆ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ ਹੈਗੀ, ਲੋਕਾਂ ਦਾ ਭਰਪੂਰ ਜਿਹੜਾ ਪਿਆਰ ਮਿਲਿਆ, 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ। ਅੱਜ ਸੰਗਰੂਰ ਦੇ ਲੋਕ ਬੜੇ ਸਮਝਦਾਰ ਸੁਲਝੇ ਹੋਏ ਨੇ, ਹਮੇਸ਼ਾ ਜਿਹੜੀ ਆਪਣੀ ਸੋਚ ਨੂੰ ਜਿਹੜਾ ਲੈ ਕੇ ਅੱਗੇ ਚੱਲਦੇ ਨੇ। ਸਾਨੂੰ ਮਾਣ ਆ ਕਿ ਮੈਂ ਸੰਗਰੂਰ ਤੋਂ, ਸੋ ਵੱਡੇ ਵੱਡੇ ਫਤਵੇ ਦੇ ਪੜੇ ਗਏ ਨੇ। ਤੁਹਾਨੂੰ ਲੱਗਦਾ ਵੀ ਵੋਟ ਦਾ ਫੈਕਟਰ ਬਹੁਤ ਵੱਡਾ ਪਏਗਾ, ਜਿਵੇਂ ਜਾਂ ਵਿਜੇ ਸਿੰਗਲਾ ਜੀ ਦੇਖੋ, ਅਸੀਂ ਵੋਟ ਬੈਂਕ ਦੇ ਲਈ ਨਹੀਂ, ਅਸੀਂ ਜਿਹੜੇ ਪੰਜਾਬ ਦੇ ਲੋਕਾਂ ਦੀ ਅਸੀਂ ਗੱਲ ਕਰਦੇ ਰਹੇ ਹਾਂ, ਸਟੇਜਾਂ ਤੋਂ ਅਕਸਰ ਬੋਲਦੇ ਰਹੇ ਹਾਂ ਕਿ ਪੰਜਾਬ 'ਚ ਕਿਸੇ ਚੀਜ਼ ਦੀ ਕਮੀ ਨਹੀਂ, ਜੇ ਕਮੀ ਆ ਤਾਂ ਨੀਅਤ ਤੇ ਇਮਾਨਦਾਰੀ ਦੀ ਆ। ਸੋ ਸਾਫ਼ ਨੀਅਤ ਤੇ ਇਮਾਨਦਾਰੀ ਦੇ ਨਾਲ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦੇ ਲਈ ਲੱਗੇ ਹੋਏ ਹਾਂ, ਜਿਹੜਾ ਵੀ ਚਾਹੇ ਕੋਈ ਸਾਡਾ ਆਪਣਾ ਚਾਹੇ ਕੋਈ ਬਗਾਨਾ ਚਾਹੇ ਛੋਟਾ ਚਾਹੇ ਵੱਡਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਪੰਜਾਬ ਜਿਹੜਾ ਅੱਜ ਜਿਸ ਹਾਲਾਤਾਂ ਦੇ ਵਿੱਚ ਜਿਹੜਾ ਪਹੁੰਚਿਆ ਹੋਇਆ ਉਹ ਕਰਪਸ਼ਨ ਬਹੁਤ ਵੱਡਾ ਜਿਹੜਾ ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ, ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕਿ ਦਿੱਲੀ ਤੋਂ ਸੰਦੇਸ਼ ਆਏ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ? ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਹੈ, ਬਹੁਤ ਵੱਡਾ ਕਾਰਨ, ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ। ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਹਾਂ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ, ਸਾਰੇ ਮੈਂ ਰੋਜ਼ ਤੁਹਾਡੀਆਂ ਦੇਖਦੀਆਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ, ਪਰ ਜਦੋਂ
या नौकरी देती की लगता है पंजाब दे विच नौकरियां या बिजली फ्री हुई है अजे तक? देखो बिजली है जी जुलाई के शुरू हो ही जानी है और नौकरियां ने जी उन्हों की भर्ती की जी प्रक्रिया जी शुरू हो चुकी है। सो सरकार ने अपने वालों फैसला जो लागू कर दिता उन्होंने जाके जो इंप्लीमेंट। मैडम कुछ शहरी वोटर का रुझान बीजेपी वाल ज्यादा जा रहा है क्योंकि सेंटर के बीजेपी की सरकार है, भी इस बार मौका बीजेपी किमें कह सकते वोटर का रुझान तो 26 पता लगेगा ना कि किधर रुझान आ। सो कोई इदा की गलबात नहीं हैगी, लोगों का भरपूर जो प्यार मिले 92 सीटा पंजाब के लोगों ने दिखाई ने। अज संगरूर के लोग बड़े समझदार सुलझे हुए ने, हमेशा जी अपनी सोच न जो लैके अगे चलते हैं। सू माण है कि मैं संगरूर तो सो बड़े वे फतवे दिन पड़े गए ने। सू लगता है वोट का फैक्टर बहुत बड़ा पेगा जिम्मे विजय सिंगला जी देखो असी वोट बैंक दे लई नहीं, असी जिहड़े पंजाब दे लोकां दी असी गल करदे रहे आ स्टेजां तों अक्सर बोलदे रहे आ कि पंजाब च किसे चीज़ दी कमी नहीं, जे कमी आ तां नीयत ते इमानदारी दी आ। सो साफ नीयत ते इमानदारी दे नाल असी जिहड़ा पंजाब दे लोकां दे लई लगे हुए आ, जिहड़ा भी चाहे कोई साडा अपना चाहे कोई बगाना चाहे छोटा चाहे वड्डा किसे नूं भी बख्शिया नहीं जाऊगा, क्योंकि पंजाब जिहड़ा अज जिस हालातां दे विच जिहड़ा पहुंचिया होया उह करप्शन बहुत वड्डा जिहड़ा ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕੀ ਦਿੱਲੀ ਤੋਂ ਸੰਦੇਸ਼ ਆਏ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ? ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਬਹੁਤ ਵੱਡਾ ਕਾਰਨ, ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ। ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਹਾਂ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ, ਸਾਰੇ ਮੈਂ ਰੋਜ਼ ਤੁਹਾਡੀਆਂ ਦੇਖਦੀਆਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ, ਪਰ ਜਦੋਂ ਭਗਵੰਤ ਮਾਨ ਦੌਰੇ ਕਰ ਰਹੇ ਨੇ ਜਾਂ ਕੋਈ ਵੀ ਵੱਡਾ ਪਾਰਟੀ ਦਾ ਕੋਈ ਰੈਲੀ ਹੋਈ ਆ, ਉਹਦੇ ਵਿੱਚ ਮੀਡੀਆ ਨੂੰ ਬਹੁਤ ਜ਼ਿਆਦਾ ਦੂਰ ਰੱਖਿਆ ਗਿਆ, ਇੱਕ ਮੀਡੀਆ ਅੰਦਰ ਆਉਂਦਾ ਜੀ, ਕੋਈ ਇੱਦਾਂ ਦੀ ਗੱਲਬਾਤ ਨਹੀਂ। ਜੇ ਕਿਤੇ ਕਿਸੇ ਨੂੰ ਕੋਈ ਮੈਸੇਜ ਨਹੀਂ ਲੱਗਿਆ ਤਾਂ ਮੈਂ ਉਹਦੇ ਲਈ ਮੈਂ ਮਾਫ਼ੀ ਮੰਗਦਾ। ਨਹੀਂ ਮੈਡਮ, ਹੁਣ ਵੀ ਹੋਇਆ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਹੋਇਆ, ਜਦੋਂ ਕੇਜਰੀਵਾਲ ਸਾਹਿਬ ਦੀ ਵਾਈਫ ਆਈ ਸੀ ਇੱਥੇ, ਉਦੋਂ ਵੀ ਬਹੁਤ ਜਾਂ ਨੌਕਰੀ ਦੇਤੀ, ਕੀ ਲੱਗਦਾ ਪੰਜਾਬ ਦੇ ਵਿੱਚ ਨੌਕਰੀਆਂ ਜਾਂ ਬਿਜਲੀ ਫ੍ਰੀ ਹੋਈ ਹੈ ਅਜੇ ਤੱਕ? ਦੇਖੋ ਬਿਜਲੀ ਹੈ ਜਿਹੜੀ ਜੁਲਾਈ ਦੇ ਵਿੱਚ ਸ਼ੁਰੂ ਹੋਈ ਜਾਣੀ ਹੈ ਔਰ ਨੌਕਰੀਆਂ ਨਾਲ ਜਿਹੜੀ ਉਹਨਾਂ ਦੀ ਭਰਤੀ ਦੀ ਜਿਹੜੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੋ ਸਰਕਾਰ ਨੇ ਆਪਣੇ ਵੱਲੋਂ ਫੈਸਲਾ ਜਿਹੜਾ ਲਾਗੂ ਕਰ ਦਿੱਤਾ ਉਹਨੂੰ ਜਾ ਕੇ ਜਿਹੜਾ ਇੰਪਲੀਮੈਂਟ। ਮੈਡਮ ਕੁਝ ਸ਼ਹਿਰੀ ਵੋਟਰਾਂ ਦਾ ਰੁਝਾਨ ਬੀਜੇਪੀ ਵੱਲ ਜ਼ਿਆਦਾ ਜਾ ਰਿਹਾ ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਵੀ ਇਸ ਵਾਰ ਮੌਕਾ ਬੀਜੇਪੀ ਦੀ ਉਹਦੇ ਬਾਰੇ? ਤੁਸੀਂ ਕਿਵੇਂ ਕਹਿ ਸਕਦੇ ਵੋਟਰਾਂ ਦਾ ਰੁਝਾਨ ਤਾਂ 26 ਪਤਾ ਲੱਗੂਗਾ ਨਾ ਕਿ ਕਿੱਧਰ ਨੂੰ ਰੁਝਾਨ ਆ। ਸੋ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ, ਲੋਕਾਂ ਦਾ ਭਰਪੂਰ ਜਿਹੜਾ ਪਿਆਰ ਮਿਲਿਆ 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ। ਅੱਜ ਸੰਗਰੂਰ ਦੇ ਲੋਕ ਬੜੇ ਸਮਝਦਾਰ ਸੁਲਝੇ ਹੋਏ ਨੇ, ਹਮੇਸ਼ਾ ਜਿਹੜੀ ਆਪਣੀ ਸੋਚ ਨੂੰ ਜਿਹੜਾ ਲੈ ਕੇ ਅੱਗੇ ਚੱਲਦੇ ਨੇ। ਸਾਨੂੰ ਮਾਣ ਹੈ ਕਿ ਮੈਂ ਸੰਗਰੂਰ ਤੋਂ ਸੋ ਵੱਡੇ ਵੱਡੇ ਫਤਵੇ ਦਿਨ ਪੜੇ ਗਏ ਨੇ। ਸਾਨੂੰ ਲੱਗਦਾ ਵੀ ਵੋਟ ਦਾ ਫੈਕਟਰ ਬਹੁਤ ਵੱਡਾ ਪਏਗਾ ਜਿਵੇਂ ਵਿਜੇ ਸਿੰਗਲਾ ਜੀ ਦੇਖੋ ਅਸੀਂ ਵੋਟ ਬੈਂਕ ਦੇ ਲਈ ਨਹੀਂ, ਅਸੀਂ ਜਿਹੜੇ ਪੰਜਾਬ ਦੇ ਲੋਕਾਂ ਦੀ ਅਸੀਂ ਗੱਲ ਕਰਦੇ ਰਹੇ ਹਾਂ ਸਟੇਜਾਂ ਤੋਂ ਅਕਸਰ ਬੋਲਦੇ ਰਹੇ ਹਾਂ ਕਿ ਪੰਜਾਬ 'ਚ ਕਿਸੇ ਚੀਜ਼ ਦੀ ਕਮੀ ਨਹੀਂ, ਜੇ ਕਮੀ ਆ ਤਾਂ ਨੀਅਤ ਅਤੇ ਇਮਾਨਦਾਰੀ ਦੀ ਆ। ਸੋ ਸਾਫ਼ ਨੀਅਤ ਅਤੇ ਇਮਾਨਦਾਰੀ ਦੇ ਨਾਲ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦੇ ਲਈ ਲੱਗੇ ਹੋਏ ਹਾਂ, ਜਿਹੜਾ ਵੀ ਚਾਹੇ ਕੋਈ ਸਾਡਾ ਆਪਣਾ ਚਾਹੇ ਕੋਈ ਬਗਾਨਾ ਚਾਹੇ ਛੋਟਾ ਚਾਹੇ ਵੱਡਾ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਪੰਜਾਬ ਜਿਹੜਾ ਅੱਜ ਜਿਸ ਹਾਲਾਤਾਂ ਦੇ ਵਿੱਚ ਜਿਹੜਾ ਪਹੁੰਚਿਆ ਹੋਇਆ ਉਹ ਕਰਪਸ਼ਨ ਬਹੁਤ ਵੱਡਾ ਜਿਹੜਾ ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕੀ ਦਿੱਲੀ ਤੋਂ ਸੰਦੇਸ਼ ਆਏ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ? ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਬਹੁਤ ਵੱਡਾ ਕਾਰਨ, ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ? ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਹਾਂ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ, ਸਾਰੇ ਮੈਂ ਰੋਜ਼ ਤੁਹਾਡੀਆਂ ਦੇਖਦੀਆਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ, ਪਰ ਜਦੋਂ ਭਗਵੰਤ ਮਾਨ ਦੌਰੇ ਕਰ ਰਹੇ ਨੇ ਜਾਂ ਕੋਈ ਵੀ ਵੱਡਾ ਪਾਰਟੀ ਦਾ ਕੋਈ ਰੈਲੀ ਹੋਈ ਆ, ਉਹਦੇ ਵਿੱਚ ਮੀਡੀਆ ਨੂੰ ਬਹੁਤ ਜ਼ਿਆਦਾ ਦੂਰ ਰੱਖਿਆ ਗਿਆ, ਇੱਕ ਮੀਡੀਆ ਅੰਦਰ ਆਉਂਦਾ ਜੀ, ਕੋਈ ਇੱਦਾਂ ਦੀ ਗੱਲਬਾਤ ਨਹੀਂ। ਜੇ ਕਿਤੇ ਕਿਸੇ ਨੂੰ ਕੋਈ ਮੈਸੇਜ ਨਹੀਂ ਲੱਗਿਆ ਤਾਂ ਮੈਂ ਉਹਦੇ ਲਈ ਮੈਂ ਮਾਫ਼ੀ ਮੰਗਦਾ। ਨਹੀਂ ਮੈਡਮ, ਹੁਣ ਵੀ ਹੋਇਆ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਹੋਇਆ, ਜਦੋਂ ਕੇਜਰੀਵਾਲ ਸਾਹਿਬ ਦੀ ਵਾਈਫ ਆਈ ਸੀ ਇੱਥੇ, ਉਦੋਂ ਵੀ ਬਹੁਤ ਜਾਂ ਨੌਕਰੀ ਦੇਤੀ, ਕੀ ਲੱਗਦਾ ਪੰਜਾਬ ਦੇ ਵਿੱਚ ਨੌਕਰੀਆਂ ਜਾਂ ਬਿਜਲੀ ਫ੍ਰੀ ਹੋਈ ਹੈ ਅਜੇ ਤੱਕ? ਦੇਖੋ ਬਿਜਲੀ ਹੈ ਜਿਹੜੀ ਜੁਲਾਈ ਦੇ ਵਿੱਚ ਸ਼ੁਰੂ ਹੋਈ ਜਾਣੀ ਹੈ ਔਰ ਨੌਕਰੀਆਂ ਨਾਲ ਜਿਹੜੀ ਉਹਨਾਂ ਦੀ ਭਰਤੀ ਦੀ ਜਿਹੜੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੋ ਸਰਕਾਰ ਨੇ ਆਪਣੇ ਵੱਲੋਂ ਫੈਸਲਾ ਜਿਹੜਾ ਲਾਗੂ ਕਰ ਦਿੱਤਾ ਉਹਨੂੰ ਜਾ ਕੇ ਜਿਹੜਾ ਇੰਪਲੀਮੈਂਟ। ਮੈਡਮ ਕੁਝ ਸ਼ਹਿਰੀ ਵੋਟਰਾਂ ਦਾ ਰੁਝਾਨ ਬੀਜੇਪੀ ਵੱਲ ਜ਼ਿਆਦਾ ਜਾ ਰਿਹਾ ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਵੀ ਇਸ ਵਾਰ ਮੌਕਾ ਬੀਜੇਪੀ ਦੀ ਉਹਦੇ ਬਾਰੇ? ਤੁਸੀਂ ਕਿਵੇਂ ਕਹਿ ਸਕਦੇ ਵੋਟਰਾਂ ਦਾ ਰੁਝਾਨ ਤਾਂ 26 ਪਤਾ ਲੱਗੂਗਾ ਨਾ ਕਿ ਕਿੱਧਰ ਨੂੰ ਰੁਝਾਨ ਆ। ਸੋ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ, ਲੋਕਾਂ ਦਾ ਭਰਪੂਰ ਜਿਹੜਾ ਪਿਆਰ ਮਿਲਿਆ 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ। ਅੱਜ ਸੰਗਰੂਰ ਦੇ ਲੋਕ ਬੜੇ ਸਮਝਦਾਰ ਸੁਲਝੇ ਹੋਏ ਨੇ, ਹਮੇਸ਼ਾ ਜਿਹੜੀ ਆਪਣੀ ਸੋਚ ਨੂੰ ਜਿਹੜਾ ਲੈ ਕੇ ਅੱਗੇ ਚੱਲਦੇ ਨੇ। ਸਾਨੂੰ ਮਾਣ ਹੈ ਕਿ ਮੈਂ ਸੰਗਰੂਰ ਤੋਂ ਸੋ ਵੱਡੇ ਵੱਡੇ ਫਤਵੇ ਦਿਨ ਪੜੇ ਗਏ ਨੇ। ਸਾਨੂੰ ਲੱਗਦਾ ਵੀ ਵੋਟ ਦਾ ਫੈਕਟਰ ਬਹੁਤ ਵੱਡਾ ਪਏਗਾ ਜਿਵੇਂ ਵਿਜੇ ਸਿੰਗਲਾ ਜੀ ਦੇਖੋ ਅਸੀਂ ਵੋਟ ਬੈਂਕ ਦੇ ਲਈ ਨਹੀਂ, ਅਸੀਂ ਜਿਹੜੇ ਪੰਜਾਬ ਦੇ ਲੋਕਾਂ ਦੀ ਅਸੀਂ ਗੱਲ ਕਰਦੇ ਰਹੇ ਹਾਂ ਸਟੇਜਾਂ ਤੋਂ ਅਕਸਰ ਬੋਲਦੇ ਰਹੇ ਹਾਂ ਕਿ ਪੰਜਾਬ 'ਚ ਕਿਸੇ ਚੀਜ਼ ਦੀ ਕਮੀ ਨਹੀਂ, ਜੇ ਕਮੀ ਆ ਤਾਂ ਨੀਅਤ ਅਤੇ ਇਮਾਨਦਾਰੀ ਦੀ ਆ।
ਸੋ ਸਾਫ਼ ਨੀਅਤ ਤੇ ਇਮਾਨਦਾਰੀ ਦੇ ਨਾਲ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦੇ ਲਈ ਲੱਗੇ ਹੋਏ ਆ, ਜਿਹੜਾ ਵੀ ਚਾਹੇ ਕੋਈ ਸਾਡਾ ਆਪਣਾ ਚਾਹੇ ਕੋਈ ਬਗਾਨਾ ਚਾਹੇ ਛੋਟਾ ਚਾਹੇ ਵੱਡਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਪੰਜਾਬ ਜਿਹੜਾ ਅੱਜ ਜਿਸ ਹਾਲਾਤਾਂ ਦੇ ਵਿੱਚ ਜਿਹੜਾ ਪਹੁੰਚਿਆ ਹੋਇਆ ਉਹ ਕਰਪਸ਼ਨ ਬਹੁਤ ਵੱਡਾ ਜਿਹੜਾ ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ, ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕਿ ਦਿੱਲੀ ਤੋਂ ਸੰਦੇਸ਼ ਆਏ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ? ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਹੈ, ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ। ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਹਾਂ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ, ਸਾਰੇ ਮੈਂ ਰੋਜ਼ ਤੁਹਾਡੀਆਂ ਦੇਖਦੀਆਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ, ਪਰ ਜਦੋਂ ਭਗਵੰਤ ਮਾਨ ਦੌਰੇ ਕਰ ਰਹੇ ਨੇ ਜਾਂ ਕੋਈ ਵੀ ਵੱਡਾ ਪਾਰਟੀ ਦਾ ਕੋਈ ਰੈਲੀ ਹੋਈ ਆ, ਉਹਦੇ ਵਿੱਚ ਮੀਡੀਆ ਨੂੰ ਬਹੁਤ ਜ਼ਿਆਦਾ ਦੂਰ ਰੱਖਿਆ ਗਿਆ, ਇੱਕ ਮੀਡੀਆ ਅੰਦਰ ਆਉਂਦਾ ਜੀ, ਕੋਈ ਇਦਾਂ ਦੀ ਗੱਲਬਾਤ ਨਹੀਂ। ਜੇ ਕਿਤੇ ਕਿਸੇ ਨੂੰ ਕੋਈ ਮੈਸੇਜ ਨਹੀਂ ਲੱਗਿਆ ਤਾਂ ਮੈਂ ਉਹਦੇ ਲਈ ਮੈਂ ਮਾਫੀ ਮੰਗਦਾ। ਨਹੀਂ ਮੈਡਮ, ਹੁਣ ਵੀ ਹੋਇਆ, ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਹੋਇਆ, ਜਦੋਂ ਕੇਜਰੀਵਾਲ ਸਾਹਿਬ ਦੀ ਵਾਈਫ ਆਈ ਸੀ ਇੱਥੇ, ਉਹਦੇ ਵੀ ਬਹੁਤ ਨੌਕਰੀ ਦੇਤੀ। ਕੀ ਲੱਗਦਾ ਪੰਜਾਬ ਦੇ ਵਿੱਚ ਉਹ ਨੌਕਰੀਆਂ ਜਾਂ ਬਿਜਲੀ ਫ੍ਰੀ ਹੋਈ ਅਜੇ ਤੱਕ? ਦੇਖੋ, ਬਿਜਲੀ ਆ ਜਿਹੜੀ ਜੁਲਾਈ ਦੇ ਵਿੱਚ ਸ਼ੁਰੂ ਹੋਈ ਜਾਣੀ ਆ, ਔਰ ਨੌਕਰੀਆਂ ਨਾਲ ਜਿਹੜੀ ਉਹਨਾਂ ਦੀ ਭਰਤੀ ਦੀ ਜਿਹੜੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੋ ਸਰਕਾਰ ਨੇ ਆਪਣੇ ਵੱਲੋਂ ਫੈਸਲਾ ਜਿਹੜਾ ਲਾਗੂ ਕਰ ਦਿੱਤਾ, ਉਹਨੂੰ ਜਾ ਕੇ ਜਿਹੜਾ ਇੰਪਲੀਮੈਂਟ। ਮੈਡਮ, ਕੁਝ ਸ਼ਹਿਰੀ ਵੋਟਰਾਂ ਦਾ ਰੁਝਾਨ ਬੀਜੇਪੀ ਵੱਲ ਜ਼ਿਆਦਾ ਜਾ ਰਿਹਾ, ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਵੀ ਇਸ ਵਾਰ ਕਿਉਂ ਮੌਕਾ ਬੀਜੇਪੀ ਦੀ ਉਹਨੂੰ ਦੇ, ਉਹਦੇ ਬਾਰੇ ਤੁਸੀਂ ਕਿਵੇਂ ਕਹਿ ਸਕਦੇ? ਵੋਟਰਾਂ ਦਾ ਰੁਝਾਨ ਤਾਂ 26 ਨੂੰ ਪਤਾ ਲੱਗੂਗਾ ਨਾ ਕਿ ਕਿੱਧਰ ਨੂੰ ਰੁਝਾਨ ਆ। ਸੋ ਕੋਈ ਇੱਦਾਂ ਦੀ ਗੱਲਬਾਤ ਨਹੀਂ ਹੈਗੀ, ਲੋਕਾਂ ਦਾ ਭਰਪੂਰ ਜਿਹੜਾ ਪਿਆਰ ਮਿਲਿਆ, 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ। ਅੱਜ ਸੰਗਰੂਰ ਦੇ ਲੋਕ ਬੜੇ ਸਮਝਦਾਰ ਸੁਲਝੇ ਹੋਏ ਨੇ, ਹਮੇਸ਼ਾ ਜਿਹੜੀ ਆਪਣੀ ਸੋਚ ਨੂੰ ਜਿਹੜਾ ਲੈ ਕੇ ਅੱਗੇ ਚੱਲਦੇ ਨੇ। ਸਾਨੂੰ ਮਾਣ ਆ ਕਿ ਮੈਂ ਸੰਗਰੂਰ ਤੋਂ, ਸੋ ਵੱਡੇ ਵੱਡੇ ਫਤਵੇ ਦੇ ਪੜੇ ਗਏ ਨੇ। ਤੁਹਾਨੂੰ ਲੱਗਦਾ ਵੀ ਵੋਟ ਦਾ ਫੈਕਟਰ ਬਹੁਤ ਵੱਡਾ ਪਏਗਾ, ਜਿਵੇਂ ਜਾਂ ਵਿਜੇ ਸਿੰਗਲਾ ਜੀ ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ, ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕਿ ਦਿੱਲੀ ਤੋਂ ਸੰਦੇਸ਼ ਆਏ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ? ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਹੈ, ਬਹੁਤ ਵੱਡਾ ਕਾਰਨ, ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ। ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਹਾਂ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ, ਸਾਰੇ ਮੈਂ ਰੋਜ਼ ਤੁਹਾਡੀਆਂ ਦੇਖਦੀਆਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ, ਪਰ ਜਦੋਂ ਭਗਵੰਤ ਮਾਨ ਦੌਰੇ ਕਰ ਰਹੇ ਨੇ ਜਾਂ ਕੋਈ ਵੀ ਵੱਡਾ ਪਾਰਟੀ ਦਾ ਕੋਈ ਰੈਲੀ ਹੋਈ ਆ, ਉਹਦੇ ਵਿੱਚ ਮੀਡੀਆ ਨੂੰ ਬਹੁਤ ਜ਼ਿਆਦਾ ਦੂਰ ਰੱਖਿਆ ਗਿਆ, ਇੱਕ ਮੀਡੀਆ ਅੰਦਰ ਆਉਂਦਾ ਜੀ, ਕੋਈ ਇਦਾਂ ਦੀ ਗੱਲਬਾਤ ਨਹੀਂ। ਜੇ ਕਿਤੇ ਕਿਸੇ ਨੂੰ ਕੋਈ ਮੈਸੇਜ ਨਹੀਂ ਲੱਗਿਆ ਤਾਂ ਮੈਂ ਉਹਦੇ ਲਈ ਮੈਂ ਮਾਫੀ ਮੰਗਦਾ। ਨਹੀਂ ਮੈਡਮ, ਹੁਣ ਵੀ ਹੋਇਆ, ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਹੋਇਆ, ਜਦੋਂ ਕੇਜਰੀਵਾਲ ਸਾਹਿਬ ਦੀ ਵਾਈਫ ਆਈ ਸੀ ਇੱਥੇ, ਉਹਦੇ ਵੀ ਬਹੁਤ ਨੌਕਰੀ ਦੇਤੀ। ਕੀ ਲੱਗਦਾ ਪੰਜਾਬ ਦੇ ਵਿੱਚ ਉਹ ਨੌਕਰੀਆਂ ਜਾਂ ਬਿਜਲੀ ਫ੍ਰੀ ਹੋਈ ਅਜੇ ਤੱਕ? ਦੇਖੋ, ਬਿਜਲੀ ਆ ਜਿਹੜੀ ਜੁਲਾਈ ਦੇ ਵਿੱਚ ਸ਼ੁਰੂ ਹੋਈ ਜਾਣੀ ਆ, ਔਰ ਨੌਕਰੀਆਂ ਨਾਲ ਜਿਹੜੀ ਉਹਨਾਂ ਦੀ ਭਰਤੀ ਦੀ ਜਿਹੜੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਚੁੱਕੀ ਹੈ। ਸੋ ਸਰਕਾਰ ਨੇ ਆਪਣੇ ਵੱਲੋਂ ਫੈਸਲਾ ਜਿਹੜਾ ਲਾਗੂ ਕਰ ਦਿੱਤਾ, ਉਹਨੂੰ ਜਾ ਕੇ ਜਿਹੜਾ ਇੰਪਲੀਮੈਂਟ। ਮੈਡਮ, ਕੁਝ ਸ਼ਹਿਰੀ ਵੋਟਰਾਂ ਦਾ ਰੁਝਾਨ ਬੀਜੇਪੀ ਵੱਲ ਜ਼ਿਆਦਾ ਜਾ ਰਿਹਾ, ਕਿਉਂਕਿ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ, ਵੀ ਇਸ ਵਾਰ ਕਿਉਂ ਮੌਕਾ ਬੀਜੇਪੀ ਦੀ ਉਹਨੂੰ ਦੇ, ਉਹਦੇ ਬਾਰੇ ਤੁਸੀਂ ਕਿਵੇਂ ਕਹਿ ਸਕਦੇ? ਵੋਟਰਾਂ ਦਾ ਰੁਝਾਨ ਤਾਂ 26 ਨੂੰ ਪਤਾ ਲੱਗੂਗਾ ਨਾ ਕਿ ਕਿੱਧਰ ਨੂੰ ਰੁਝਾਨ ਆ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ ਹੈਗੀ, ਲੋਕਾਂ ਦਾ ਭਰਪੂਰ ਜਿਹੜਾ ਪਿਆਰ ਮਿਲਿਆ, 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ। ਅੱਜ ਸੰਗਰੂਰ ਦੇ ਲੋਕ ਬੜੇ ਸਮਝਦਾਰ ਸੁਲਝੇ ਹੋਏ ਨੇ, ਹਮੇਸ਼ਾ ਜਿਹੜੀ ਆਪਣੀ ਸੋਚ ਨੂੰ ਜਿਹੜਾ ਲੈ ਕੇ ਅੱਗੇ ਚੱਲਦੇ ਨੇ। ਸਾਨੂੰ ਮਾਣ ਆ ਕਿ ਮੈਂ ਸੰਗਰੂਰ ਤੋਂ, ਸੋ ਵੱਡੇ ਵੱਡੇ ਫਤਵੇ ਪੜੇ ਗਏ ਨੇ। ਤੁਹਾਨੂੰ ਲੱਗਦਾ ਵੀ ਵੋਟ ਦਾ ਫੈਕਟਰ ਬਹੁਤ ਵੱਡਾ ਪਏਗਾ, ਜਿਵੇਂ ਜਾਂ ਵਿਜੇ ਸਿੰਗਲਾ ਜੀ ਦੇਖੋ, ਅਸੀਂ ਵੋਟ ਬੈਂਕ ਦੇ ਲਈ ਨਹੀਂ, ਅਸੀਂ ਜਿਹੜੇ ਪੰਜਾਬ ਦੇ ਲੋਕਾਂ ਦੀ ਅਸੀਂ ਗੱਲ ਕਰਦੇ ਰਹੇ ਹਾਂ, ਸਟੇਜਾਂ ਤੋਂ ਅਕਸਰ ਬੋਲਦੇ ਰਹੇ ਹਾਂ ਕਿ ਪੰਜਾਬ 'ਚ ਕਿਸੇ ਚੀਜ਼ ਦੀ ਕਮੀ ਨਹੀਂ, ਜੇ ਕਮੀ ਆ ਤਾਂ ਨੀਅਤ ਤੇ ਇਮਾਨਦਾਰੀ ਦੀ ਆ। ਸੋ ਸਾਫ਼ ਨੀਅਤ ਤੇ ਇਮਾਨਦਾਰੀ ਦੇ ਨਾਲ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦੇ ਲਈ ਲੱਗੇ ਹੋਏ ਹਾਂ, ਜਿਹੜਾ ਵੀ ਚਾਹੇ ਕੋਈ ਸਾਡਾ ਆਪਣਾ ਚਾਹੇ ਕੋਈ ਬਗਾਨਾ ਚਾਹੇ ਛੋਟਾ ਚਾਹੇ ਵੱਡਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਪੰਜਾਬ ਜਿਹੜਾ ਅੱਜ ਜਿਸ ਹਾਲਾਤਾਂ ਦੇ ਵਿੱਚ ਜਿਹੜਾ ਪਹੁੰਚਿਆ ਹੋਇਆ ਉਹ ਕਰਪਸ਼ਨ ਬਹੁਤ ਵੱਡਾ ਜਿਹੜਾ ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ, ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕਿ ਦਿੱਲੀ ਤੋਂ ਸੰਦੇਸ਼ ਆਏ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ? ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਹੈ, ਬਹੁਤ ਵੱਡਾ ਕਾਰਨ, ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ। ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਹਾਂ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ, ਸਾਰੇ ਮੈਂ ਰੋਜ਼ ਤੁਹਾਡੀਆਂ ਦੇਖਦੀਆਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ, ਪਰ ਜਦੋਂ
या नौकरी देती की लगता है पंजाब दे विच नौकरियां या बिजली फ्री हुई है अजे तक? देखो बिजली है जी जुलाई के शुरू हो ही जानी है और नौकरियां ने जी उन्हों की भर्ती की जी प्रक्रिया जी शुरू हो चुकी है। सो सरकार ने अपने वालों फैसला जो लागू कर दिता उन्होंने जाके जो इंप्लीमेंट। मैडम कुछ शहरी वोटर का रुझान बीजेपी वाल ज्यादा जा रहा है क्योंकि सेंटर के बीजेपी की सरकार है, भी इस बार मौका बीजेपी कि कह सकते वोटर का रुझान तो 26 पता लगेगा ना कि किधर रुझान आ। सो कोई इदा की गलबात नहीं हैगी, लोगों का भरपूर जो प्यार मिले 92 सीटा पंजाब के लोगों ने दिखाई ने। अज संगरूर के लोग बड़े समझदार सुलझे हुए ने, हमेशा जी अपनी सोच न जो लैके अगे चलते हैं। सू माण है कि मैं संगरूर तो सो बड़े वे फतवे दिन पड़े गए ने। सू लगता है भी वोट का फैक्टर बहुत बड़ा पेगा जिम्मे विजय सिंगला जी देखो असी वोट बैंक दे लई नहीं, असी जिहड़े पंजाब दे लोकां दी असी गल करदे रहे आ स्टेजां तों अक्सर बोलदे रहे आ कि पंजाब च किसे चीज़ दी कमी नहीं, जे कमी आ तां नीयत ते इमानदारी दी आ। सो साफ नीयत ते इमानदारी दे नाल असी जिहड़ा पंजाब दे लोकां दे लई लगे हुए आ, जिहड़ा भी चाहे कोई साडा अपना चाहे कोई बगाना चाहे छोटा चाहे वड्डा किसे नूं भी बख्शिया नहीं जाऊगा, क्योंकि पंजाब जिहड़ा अज जिस हालातां दे विच जिहड़ा पहुंचिया होया उह करप्शन बहुत वड्डा जिहड़ा ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕੀ ਦਿੱਲੀ ਤੋਂ ਸੰਦੇਸ਼ ਆਏ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ? ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਬਹੁਤ ਵੱਡਾ ਕਾਰਨ ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ। ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਹਾਂ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ ਸਾਰੇ, ਮੈਂ ਰੋਜ਼ ਤੁਹਾਡੀਆਂ ਦੇਖਦੀਆਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ ਪਰ ਜਦੋਂ ਭਗਵੰਤ ਮਾਨ ਦੌਰੇ ਕਰ ਰਹੇ ਨੇ ਜਾਂ ਕੋਈ ਵੀ ਵੱਡਾ ਪਾਰਟੀ ਦਾ ਕੋਈ ਰੈਲੀ ਹੋਈ ਆ नौकरी देती की लगता है पंजाब दे विच नौकरियां जां बिजली फ्री हुई अजे तक? देखो बिजली है जी जुलाई के शुरू हो ही जानी है और नौकरियां ने जी उन्हों की भर्ती की जी प्रक्रिया जी शुरू हो चुकी है। सो सरकार ने अपने वालों फैसला जो लागू कर दिता उन्होंने जाके जो इंप्लीमेंट। मैडम कुछ शहरी वोटर का रुझान बीजेपी वाल ज्यादा जा रहा है क्योंकि सेंटर के बीजेपी की सरकार है, भी इस बार मौका बीजेपी कि कह सकते वोटर का रुझान तो 26 पता लगेगा ना कि किधर रुझान आ। सो कोई इदा की गलबात नहीं हैगी, लोगों का भरपूर जो प्यार मिले 92 सीटा पंजाब के लोगों ने दिखाई ने। अज ਸੰਗਰੂਰ ਦੇ ਲੋਕ ਬੜੇ ਸਮਝਦਾਰ ਸੁਲਝੇ ਹੋਏ ਨੇ, ਹਮੇਸ਼ਾ ਜਿਹੜੀ ਆਪਣੀ ਸੋਚ ਨੂੰ ਜਿਹੜਾ ਲੈ ਕੇ ਅੱਗੇ ਚੱਲਦੇ ਨੇ। ਸਾਨੂੰ ਮਾਣ ਆ ਕਿ ਮੈਂ ਸੰਗਰੂਰ ਤੋਂ ਸੋ ਵੱਡੇ ਵੱਡੇ ਫਤਵੇ ਦਿਨ ਪੜੇ ਗਏ ਨੇ। ਸਾਨੂੰ ਲੱਗਦਾ ਵੀ ਵੋਟ ਦਾ ਫੈਕਟਰ ਬਹੁਤ ਵੱਡਾ ਪਏਗਾ ਜਿਵੇਂ ਵਿਜੇ ਸਿੰਗਲਾ ਜੀ देखो असी वोट बैंक दे लई नहीं, असी जिहड़े पंजाब दे लोकां दी असी गल करदे रहे आ स्टेजां तों अक्सर बोलदे रहे आ कि पंजाब च किसे चीज़ दी कमी नहीं, जे कमी आ तां नीयत ते इमानदारी दी आ। सो साफ नीयत ते इमानदारी दे नाल असी जिहड़ा पंजाब दे लोकां दे लई लगे हुए आ, जिहड़ा भी चाहे कोई साडा अपना चाहे कोई बगाना चाहे छोटा चाहे वड्डा किसे नूं भी बख्शिया नहीं जाऊगा, क्योंकि पंजाब जिहड़ा अज जिस हालातां दे विच जिहड़ा पहुंचिया होया उह करप्शन बहुत वड्डा जिहड़ा ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕੀ ਦਿੱਲੀ ਤੋਂ ਸੰਦੇਸ਼ ਆਏ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ? ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਬਹੁਤ ਵੱਡਾ ਕਾਰਨ ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ? ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਹਾਂ। ਸੋ ਕੋਈ ਇਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ ਸਾਰੇ, ਮੈਂ ਰੋਜ਼ ਤੁਹਾਡੀਆਂ ਦੇਖਦੀਆਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ ਪਰ ਜਦੋਂ ਭਗਵੰਤ ਮਾਨ ਦੌਰੇ ਕਰ ਰਹੇ ਨੇ ਜਾਂ ਕੋਈ ਵੀ ਵੱਡਾ ਪਾਰਟੀ ਦਾ ਕੋਈ ਰੈਲੀ ਹੋਈ ਆ नौकरी देती की लगता है पंजाब दे विच नौकरियां जां बिजली फ्री हुई अजे तक? देखो बिजली है जी जुलाई के शुरू हो ही जानी है और नौकरियां ने जी उन्हों की भर्ती की जी प्रक्रिया जी शुरू हो चुकी है। सो सरकार ने अपने वालों फैसला जो लागू कर दिता उन्होंने जाके जो इंप्लीमेंट। मैडम कुछ शहरी वोटर का रुझान बीजेपी वाल ज्यादा जा रहा है क्योंकि सेंटर के बीजेपी की सरकार है, भी इस बार मौका बीजेपी कि कह सकते वोटर का रुझान तो 26 पता लगेगा ना कि किधर रुझान आ। सो कोई इदा की गलबात नहीं हैगी, लोगों का भरपूर जो प्यार मिले 92 सीटा पंजाब के लोगों ने दिखाई ने। अज ਸੰਗਰੂਰ ਦੇ ਲੋਕ ਬੜੇ ਸਮਝਦਾਰ ਸੁਲਝੇ ਹੋਏ ਨੇ, ਹਮੇਸ਼ਾ ਜਿਹੜੀ ਆਪਣੀ ਸੋਚ ਨੂੰ ਜਿਹੜਾ ਲੈ ਕੇ ਅੱਗੇ ਚੱਲਦੇ ਨੇ। ਸਾਨੂੰ ਮਾਣ ਆ ਕਿ ਮੈਂ ਸੰਗਰੂਰ ਤੋਂ ਸੋ ਵੱਡੇ ਵੱਡੇ ਫਤਵੇ ਦਿਨ ਪੜੇ ਗਏ ਨੇ। ਸਾਨੂੰ ਲੱਗਦਾ ਵੀ ਵੋਟ ਦਾ ਫੈਕਟਰ ਬਹੁਤ ਵੱਡਾ ਪਏਗਾ ਜਿਵੇਂ ਵਿਜੇ ਸਿੰਗਲਾ ਜੀ देखो असी वोट बैंक दे लई नहीं, असी जिहड़े पंजाब दे लोकां दी असी गल करदे रहे आ स्टेजां तों अक्सर बोलदे रहे आ कि पंजाब च किसे चीज़ दी कमी नहीं, जे कमी आ तां नीयत ते इमानदारी दी आ।
ਸੋ ਸਾਫ਼ ਨੀਅਤ ਤੇ ਇਮਾਨਦਾਰੀ ਦੇ ਨਾਲ ਅਸੀਂ ਜਿਹੜਾ ਪੰਜਾਬ ਦੇ ਲੋਕਾਂ ਦੇ ਲਈ ਲੱਗੇ ਹੋਏ ਆ, ਜਿਹੜਾ ਵੀ ਚਾਹੇ ਕੋਈ ਸਾਡਾ ਆਪਣਾ ਚਾਹੇ ਕੋਈ ਬਗਾਨਾ ਚਾਹੇ ਛੋਟਾ ਚਾਹੇ ਵੱਡਾ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਪੰਜਾਬ ਜਿਹੜਾ ਅੱਜ ਜਿਸ ਹਾਲਾਤਾਂ ਦੇ ਵਿੱਚ ਜਿਹੜਾ ਪਹੁੰਚਿਆ ਹੋਇਆ ਉਹ ਕਰਪਸ਼ਨ ਬਹੁਤ ਵੱਡਾ ਜਿਹੜਾ ਪੰਜਾਬ ਦਾ ਮੁੱਦਾ ਬਣਿਆ ਸੀ। ਸੋ ਜ਼ੀਰੋ ਕਰਪਸ਼ਨ ਨੂੰ ਲੈ ਕੇ ਜਿਹੜਾ ਅਸੀਂ ਕੰਮ ਕਰ ਰਹੇ ਹਾਂ। ਨਰਿੰਦਰ ਕੌਰ ਜੀ, ਜੇ ਗੱਲ ਕਰਦੇ ਹਾਂ ਪੂਰੀ ਇਲੈਕਸ਼ਨ ਦੇ ਵਿੱਚ ਇੱਕ ਮੀਡੀਆ ਤੋਂ ਦੂਰੀ ਬਣਾ ਕੇ ਰੱਖਣਾ, ਕੀ ਕਾਰਨ ਨੇ ਕਿ ਦਿੱਲੀ ਤੋਂ ਸੰਦੇਸ਼ ਆਇਆ ਨੇ ਕਿ ਤੁਸੀਂ ਮੀਡੀਆ ਨਾਲ ਗੱਲਬਾਤ ਨਹੀਂ ਕਰਨੀ, ਕੋਈ ਦੂਰੀ ਨਹੀਂ ਬਣਾਈ ਤੁਸੀਂ, ਰਿਪੋਰਟਾਂ ਦੀ ਪੂਰੇ ਬਹੁਤ ਵੱਡਾ ਕਾਰਨ, ਕਿਸੇ ਨੂੰ ਕੋਈ ਮੈਸੇਜ ਨਹੀਂ ਲਾਉਣਾ ਜਾਂ ਓਵਰ ਕੰਫੀਡੈਂਸ ਆ ਪਾਰਟੀ ਦਾ। ਤੁਸੀਂ ਆਏ ਹੋ, ਮੇਰੀ ਸਵੇਰ ਦੀ ਗੱਲ ਹੋ ਰਹੀ ਹੈ, 9 ਵਜੇ ਦਾ ਟਾਈਮ ਸੀ, ਹਾਲਾਂ ਮੈਂ ਥੋੜਾ ਸਮੇਂ ਤੋਂ ਲੇਟ ਹੋਈ ਆ। ਸੋ ਕੋਈ ਏਦਾਂ ਦੀ ਗੱਲਬਾਤ ਨਹੀਂ, ਸਾਰਾ ਮੀਡੀਆ ਪਹੁੰਚਿਆ ਹੋਇਆ ਸਾਰੇ, ਮੈਂ ਰੋਜ਼ ਤੁਹਾਡੀਆਂ ਦੇਖਦੀ ਹਾਂ ਰਿਪੋਰਟਸ ਜਿਹੜੀਆਂ ਚੱਲਦੀਆਂ ਰਹਿੰਦੀਆਂ ਨੇ ਖਬਰਾਂ ਦੇ ਵਿੱਚ। ਤੁਸੀਂ ਤਾਂ ਦੇਖ ਰਹੇ ਹੋ, ਪਰ ਜਦੋਂ ਭਗਵੰਤ ਮਾਨ ਦੌਰੇ ਕਰ ਰਹੇ ਨੇ ਜਾਂ ਕੋਈ ਵੀ ਵੱਡਾ ਪਾਰਟੀ ਦਾ ਕੋਈ ਰੈਲੀ ਹੋਈ ਆ, ਉਹਦੇ ਵਿੱਚ ਮੀਡੀਆ ਨੂੰ ਬਹੁਤ ਜ਼ਿਆਦਾ ਦੂਰ ਰੱਖਿਆ ਗਿਆ, ਇੱਕ ਮੀਡੀਆ ਅੰਦਰ ਆਉਂਦਾ ਜੀ, ਬਾਕੀ ਕੋਈ ਏਦਾਂ ਦੀ ਗੱਲਬਾਤ ਨਹੀਂ। ਜੇ ਕਿਤੇ ਕਿਸੇ ਨੂੰ ਕੋਈ ਮੈਸੇਜ ਨਹੀਂ ਲੱਗਿਆ ਤਾਂ ਮੈਂ ਉਹਦੇ ਲਈ ਮੈਂ ਮਾਫੀ ਮੰਗਦਾ। ਨਹੀਂ ਮੈਡਮ, ਹੁਣ ਵੀ ਹੋਇਆ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੀ ਹੋਇਆ, ਜਦੋਂ ਕੇਜਰੀਵਾਲ ਸਾਹਿਬ ਦੀ ਵਾਈਫ ਆਈ ਸੀ ਇੱਥੇ, ਉਦੋਂ ਵੀ ਬਹੁਤ।